ਜੈਕਾਰਾ ਸਾਰੇ ਗੱਜ ਵੱਜ ਕੇ ਬੁਲਾਇਆ ਕਰੋ, ਫਤਿਹ ਵੀ ਗੱਜ ਵੱਜ ਕੇ ਸਾਰੇ ਬੁਲਾਇਆ ਕਰੋ, ਸਾਰਿਆਂ ਦੀ ਹਾਜ਼ਰੀ ਲੱਗ ਜਾਂਦੀ ਹੈ, ਰਸਨਾ ਪਵਿੱਤਰ ਹੋ ਜਾਂਦੀ ਹੈ, ਕੰਨ ਪਵਿੱਤਰ ਹੋ ਜਾਂਦੇ ਨੇ, ਹਿਰਦਾ ਪਵਿੱਤਰ ਹੋ ਜਾਂਦਾ ਹੈ। ਉਹ ਗੁਰੂ ਕਿਰਪਾ ਕਰੇ, ਆਤਮ ਰਸ ਜੇ ਦੁਰ ਨਹੀਂ ਸੋ ਹੈ ਖਾਲਸ ਦੇਵ, ਰੱਬ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀਂ ਪੇ। ਦਸਮ ਪਾਤਸ਼ਾਹ ਮਹਾਰਾਜ ਦੀ ਗੁਪਤ ਬਾਣੀ ਹੈ, ਜਿਹਦੀ ਆਤਮਾ ਨੂੰ ਨਾਮ ਦਾ ਰਸ ਆ ਜਾਵੇ, ਜਿਹਦੀ ਆਤਮਾ ਪਰਮਾਤਮਾ 'ਚ ਲੀਨ ਹੋ ਜਾਵੇ, ਐਸਾ ਖਾਲਸਾ ਕਿ ਮੈਂ ਅਤੇ ਪਰਮਾਤਮਾ ਇੱਕ ਹਾਂ। ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਵ, ਰੱਬ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀਂ ਪੇਵ। ਸਤਿਗੁਰੂ ਜੀ ਕਹਿੰਦੇ ਰੰਚਕ ਮਾਤਰ ਵੀ ਭਿੰਨ ਭੇਦ ਨਾ ਸਮਝੋ, ਅਸੀਂ ਇੱਕ ਹਾਂ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਸ ਕਰਕੇ ਫਤਿਹ ਗੱਜ ਵੱਜ ਕੇ ਬੁਲਾਇਆ ਕਰੋ, ਜਕਾਰਾ ਵੀ ਗੱਜ ਵੱਜ ਕੇ ਸਾਰੀ ਸੰਗਤ ਬੁਲਾਇਆ ਕਰੋ। ਇਹਦੇ ਨਾਲ ਤੁਹਾਡੀ ਹਾਜ਼ਰੀ ਵੀ ਲੱਗਦੀ ਹੈ, ਪਲੱਸ ਕੀਰਤਨੀਆਂ ਨੂੰ ਐਨਰਜੀ ਵੀ ਮਿਲਦੀ ਹੈ। ਤਾਂ ਗੁਰੂ ਕਿਰਪਾ ਕਰੀ
ਕਿਸੇ ਆਖ ਸੁਣਾਈਏ ਕਥਨ ਨਾ ਪੀਜੈ ਗੋਬਿੰਦ ਹਰ ਪਾਵੇ ਪੈਜ ਰਖਾਈਏ ਹਰ ਪਾਵੇ ਪੈਜ ਰਖਾਈਏ ਅਵਰੀ ਓਟ ਮੈਂ ਸਕਲੀ ਦੇਖੀ ਅਵਰੀ ਓਟ ਮੈਂ ਸਕਲੀ ਦੇਖੀ ਅਵਰੀ ਓਟ ਮੈਂ ਸਕਲੀ ਦੇਖੀ ਇੱਕ ਦੇਵੀ ਓਟ ਰਹਾਈਏ ਗਈ ਬਹੋ ਬੰਦੀ ਸ਼ੋ
ਛੋੜੋ।